कहाँ से आए हुए हो? बिहार से। कितने साल हो गए यहाँ पे रहते हुए? यहाँ तो 2098 से थे यहाँ। तो आज क्या हुआ सुबह? आज जब 5 बजे रात था, मैं बस बाथरूम से अंदर गई, जैसे मन जाते सुबह से छत गिर गया। काफ़ी तेज़ बारिश हो रही थी। हाँ, काफ़ी बारिश हो रही थी। क्या नाम है आपका? सुजीत कुमार। ਇਹ ਜੀ ਪਿੰਡ ਖਾਈ ਪਿੰਡ ਵਿੱਚ ਜਦੋਂ ਸਵੇਰੇ ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਈ ਆ, ਉਸ ਦੇ ਨਾਲ ਨਾ ਇਹ ਜਿਹੜਾ ਇਹਨਾਂ ਦਾ ਕਮਰਾ ਸੀ ਉਹ ਡਿੱਗ ਪਿਆ ਸੀ। ਇਸ ਦੇ ਵਿੱਚ ਸਾਰਾ ਪਰਿਵਾਰ ਸੀ ਜੋ ਕਿ ਯਾਦਵ ਨਾਂ ਦਾ ਬਈਆ ਸੀ। ਸਾਡੇ ਕਲੱਬ ਦੇ ਵਿੱਚ ਵੀ ਬਹੁਤ ਇਹਦੀਆਂ ਐਕਟੀਵਿਟੀਆਂ ਸੀ, ਬਹੁਤ ਸਾਨੂੰ ਸਾਥ ਦਿੰਦਾ ਸੀ। ਗਰੀਬ ਹੋਣ ਦੇ ਨਾਂ 'ਤੇ ਵੀ ਸਾਡਾ ਬਹੁਤ ਸਾਥ ਦਿੰਦਾ ਰਿਹਾ। ਜਦੋਂ ਮੀਂਹ ਆਇਆ ਅਤੇ ਮੀਂਹ ਜ਼ਿਆਦਾ ਆਉਣ ਦੇ ਕਾਰਨ ਜੋ ਵੀ ਛੱਤ ਸੀ ਡਿੱਗ ਪਈ, ਉਸ ਦੇ ਕਾਰਨ ਇਹਦੀਆਂ ਦੋ ਮੌਕੇ 'ਤੇ ਜਿਹੜੀਆਂ ਬੇਟੀਆਂ ਸੀ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਜਿਹੜਾ ਇੱਕ ਇਹਨਾਂ ਦਾ ਬੱਚਾ ਮੁੰਡਾ ਸੀ, ਇਹਨਾਂ ਦਾ ਲੜਕਾ, ਉਹ ਇੱਕ ਬੱਚਿਆਂ ਨੂੰ ਸੱਟਾਂ ਲੱਗੀਆਂ ਹਨ ਅਤੇ ਜਿਹੜੇ ਆਪ ਨੇ ਦੋਵੇਂ ਇਹਨਾਂ ਨੂੰ ਵੀ ਸੱਟਾਂ ਲੱਗੀਆਂ ਹਨ ਕਾਫੀ। ਹੁਣ ਸਿਵਲ ਹਸਪਤਾਲ ਇਹਨਾਂ ਨੂੰ ਰੈਫਰ ਕੀਤਾ ਗਿਆ ਵੀ ਉੱਥੇ ਇਹਨਾਂ ਦਾ ਜੋ ਕਿ ਦੇਖਭਾਲ ਵਾਸਤੇ ਇਹਨਾਂ ਨੂੰ ਲੈ ਕੇ ਗਿਆ। ਅਤੇ ਬੱਚਿਆਂ ਨੂੰ ਵੀ ਉੱਥੇ ਲੈ ਕੇ ਗਏ? ਹਾਂ, ਬੱਚਿਆਂ ਦਾ ਸਰ ਹੁਣ ਪੋਸਟਮਾਰਟਮ ਵਗੈਰਾ ਹੋਏਗਾ। ਅਸੀਂ SDO ਸਾਹਿਬ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਵੀ ਜੋ ਵੀ ਤੁਹਾਡੀ ਹੈਲਪ ਹੋਏਗੀ ਅਸੀਂ ਪ੍ਰਸ਼ਾਸਨ ਵੀ ਤੁਹਾਡੇ ਨਾਲ ਖੜ੍ਹੇ ਹਾਂ। ਇਹ ਜਿਹੜੀ ਬਾਰਿਸ਼ ਸਵੇਰੇ ਕਾਫੀ ਤੇਜ਼ ਹੋਈ ਹੈ, ਇਹ ਉਹਦੇ ਨਾਲ ਹੋਇਆ? ਹਾਂਜੀ ਹਾਂਜੀ, ਉਸਦੇ ਕਾਰਨ ਹੀ ਹੋਇਆ। ਇਹ ਥੱਲੇ ਸੁੱਤੇ ਹੋਏ ਸੀ? ਹਾਂ ਸਰ, ਸੁੱਤੇ ਹੋਏ ਸੀ। ਬਾਕੀ ਜਦੋਂ ਬਾਰਿਸ਼ ਯਕਦਮ ਇੰਨੀ ਜ਼ਿਆਦਾ ਆ ਗਈ, ਪਿੰਡ ਵਾਲੇ ਵੀ ਕੋਈ ਨਹੀਂ ਬਾਹਰ ਨਿਕਲੇ, ਨਾਲ ਗੁਰਦੁਆਰਾ ਸਾਹਿਬ ਸੀ ਅੱਗੇ, ਸੰਗਤ ਬਹੁਤ ਇਸ ਟਾਈਮ, ਜਿਸ ਟਾਈਮ ਇਹ ਹਾਦਸਾ ਹੋਇਆ ਸੰਗਤ ਆਉਂਦੀ ਰਹਿੰਦੀ ਆ, ਬਾਰਿਸ਼ ਹੋਣ ਨਾ ਕਰਕੇ ਸੰਗਤ ਘੱਟ ਆਈ, ਨਹੀਂ ਤਾਂ ਇਹਨਾਂ ਦਾ ਹੋ ਸਕਦਾ ਸੀ ਬਚਾਅ ਹੋ ਜਾਂਦਾ। ਅਤੇ ਫਿਰ ਜਿਹੜੇ ਤੁਹਾਡੇ ਪਿੰਡ ਵਾਲੇ ਨੇ ਜਿਹੜੀ ਮਲਵਾ ਮੁਲਵਾ ਕੱਢਿਆ ਸਰ? ਹਾਂਜੀ ਸਰ, ਅਸੀਂ ਕਲੱਬ ਵਾਲੇ ਮੁੰਡਿਆਂ ਨੂੰ ਜਦੋਂ ਵੀ ਇਸ ਚੀਜ਼ ਬਾਰੇ ਪਤਾ ਲੱਗਾ, ਸਭ ਤੋਂ ਜਿੰਨਾ ਵੀ ਛੇਤੀ ਹੋ ਸਕੇ ਕਲੱਬ ਦੇ ਮੁੰਡੇ ਆਏ, ਉਹਨਾਂ ਨੇ ਆਪਣੇ ਗਵਾਹ ਦਾ ਜੋ ਵੀ ਹੋ ਸਕਿਆ ਮੌਕੇ 'ਤੇ, ਜੋ ਵੀ ਕਿਸੇ ਨੂੰ ਸੁੱਝਿਆ ਉਹਨੇ ਆਪਣੀ ਸਪੋਰਟ ਨਾਲ ਇਹਨਾਂ ਨੂੰ ਬਾਹਰ ਕੱਢਿਆ। ਕੀ ਨਾਮ ਹੈ ਸਰ ਤੁਹਾਡਾ? ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਕਲੱਬ ਪ੍ਰਧਾਨ ਜੀ। ਭਾਈ ਫੇਮੇਕੇ ਦੇ ਵਿੱਚ ਮੰਦਭਾਗੀ ਘਟਨਾ ਹੋਈ ਕਿ ਬਰਸਾਤ ਕਰਕੇ ਇੱਕ ਘਰ ਦੀ ਛੱਤ ਗਿਰ ਗਈ ਅਤੇ ਉਹਦੇ ਥੱਲੇ ਦੱਬ ਕੇ ਦੋ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਦੀ ਡੈਥ ਹੋ ਗਈ ਅਤੇ 3 ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਜ਼ਖਮੀ ਹੋਏ। ਉਹਨਾਂ ਦਾ ਹਾਲ ਚਾਲ ਪੁੱਛਣ ਮੈਂ ਸਿਵਲ ਹੋਸਪਿਟਲ 'ਚ ਆਇਆ ਸਰ ਅਤੇ ਸਰਕਾਰ ਦੇ ਤਰਫੋਂ SDRF ਦੇ 4-4 ਲੱਖ ਰੁਪਏ ਦਾ ਉਹਨਾਂ ਨੂੰ ਜਿਹੜਾ ਮੁਆਵਜ਼ਾ ਡੈਥ 'ਤੇ ਮਿਲਦਾ ਉਹ, ਅਤੇ ਰੈੱਡ ਕਰੋਸ ਵੱਲੋਂ ਇਹਨਾਂ ਦਾ ਮੁਫਤ ਇਲਾਜ ਕੀਤਾ ਜਾਏਗਾ। ਅਤੇ ਇਸ ਤੋਂ ਇਲਾਵਾ ਜਿਹੜੇ ਵੀ ਨੋਰਮਲ ਚੈਕਿੰਗ ਸੀ, ਕੇਸ ਆਇਆ ਜਿਹੜਾ ਕਿ ਬਾਰਿਸ਼ ਦੇ ਨਾਲ ਜਿਹੜੀ ਛੱਤ ਗਿਰੀ, ਕੀ ਉਹ ਕੇਸ ਕੀ ਹੈ? ਇਹ ਇੱਕ ਪਰਿਵਾਰ ਦੇ ਮੈਂਬਰ ਹੈਗੇ ਆ ਅਤੇ ਉਹਦੇ ਵਿੱਚੋਂ ਇਹਨਾਂ ਦੇ 3 ਦੇ ਸੱਟਾਂ ਲੱਗੀਆਂ ਨੇ ਅਤੇ 2 ਬੱਚਿਆਂ ਦੀ ਡੈਥ ਹੋ ਗਈ ਉਹਨਾਂ ਦੇ, ਅਤੇ ਆਹ 3 ਤਾਂ ਹੁਣ ਐਕਸਰੇ ਵਾਸਤੇ ਭੇਜੇ ਹੁਣ ਅਤੇ ਉਹਨਾਂ ਦੇ ਵੇਖਣੇ ਆ ਐਕਸਰੇ ਕਰਨ ਤੋਂ ਬਾਅਦ ਫ੍ਰੈਕਚਰ ਹੈਗੇ ਨਹੀਂ ਹੈਗੇ। ਉਹ ਦੋਵੇਂ ਬੱਚੀਆਂ ਸੀ? ਉਹ 2 ਬੱਚੀਆਂ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਹੈ, ਮੌਤਰੀ ਬੋਡੀ ਦੇ ਬਾਅਦ। ਅਤੇ ਇਹਨਾਂ ਦੀ ਹਾਲਤ ਕਿੱਦਾਂ ਹੈ? ਇਹ ਤਾਂ ਹੁਣ ਸਟੇਬਲ ਹੈਗੇ ਆ, ਪਰ ਐਕਸਰੇ ਤੋਂ ਬਾਅਦ ਹੀ ਦੇਖਣਾ ਕਿ ਫ੍ਰੈਕਚਰ ਹੈ ਕਿ ਨਹੀਂ ਹੈਗੇ, ਉਸ ਤੋਂ ਬਾਅਦ ਟ੍ਰੀਟਮੈਂਟ ਆ ਗਿਆ। ਕੀ ਨਾਮ ਹੈ ਡਾਕਟਰ ਸਾਹਿਬ? ਡਾਕਟਰ ਅਭਿਜੀਤ।